ਆ ਕਿਹੜੀ ਮੱਛੀ ਆ ਇਹ? ਮੱਲੀ ਹੈ ਜੀ। ਮੱਲੀ ਉਹ ਮੱਲੀ ਨਹੀਂ ਪੂੰਝੜਿਆ ਹੈ ਨਾ? ਆ ਪੂੰਝਿਆ ਹੈ ਨਾ ਭਾਈ? ਥੋੜਾ ਉਹਨੇ ਕਰਕੇ ਕਰਿਓ, ਉਹਨੂੰ ਮਿਲਾਇਓ ਹੈ ਨਾ ਇੱਧਰ ਤੱਕ। ਨਹੀਂ ਜਦੋਂ ਮਿਲਾਉਂਗੇ ਨਾ ਇੱਥੇ ਕਰਿਓ। ਹਾਂਜੀ ਸਰ ਜੀ। ਹਾਂਜੀ 400 ਗ੍ਰਾਮ ਸੋਲ ਲਾਈ। ਆ ਮੇਰੀ ਭਾਈ ਹੈ। अंदर पे एक